मैं सोचा कि सानू कुछ पशुओं नू वधिया कीमत ते बेचना चाहिदा है। ठीक है, जिवें तुसी चाहो। ਸਾਡੇ ਫਾਰਮ ਤੇ ਬੱਕਰੀਆਂ ਦੀ ਘਾਟ ਹੈ। ਸਾਨੂੰ ਬਲਵਿੰਦਰ ਸਿੰਘ ਦੇ ਫਾਰਮ ਤੋਂ ਕੁਝ ਬੱਕਰੀਆਂ ਖਰੀਦਣੀਆਂ ਚਾਹੀਦੀਆਂ। ਇਹ ਬਹੁਤ ਚੰਗਾ ਵਿਚਾਰ ਹੈ। ਮੈਂ ਹੁਣੇ ਹੀ ਬਲਵਿੰਦਰ ਸਿੰਘ ਨੂੰ ਫੋਨ ਕਰ ਲੈਣਾ। ਹੈਲੋ ਬਲਵਿੰਦਰ ਸਿੰਘ, ਮੈਨੂੰ ਤੁਹਾਡੇ ਫਾਰਮ ਤੋਂ ਬੱਕਰੀਆਂ ਖਰੀਦਣ ਵਿੱਚ ਦਿਲਚਸਪੀ ਹੈ। ਕੀ ਤੁਸੀਂ ਮੈਨੂੰ ਦੱਸ ਸਕਦੇ ਹੋ ਕਿ ਤੁਹਾਡੇ ਕੋਲ ਕਿਹੜੇ ਬਰੀਡਾਂ ਉਪਲਬਧ ਹਨ ਅਤੇ ਉਹਨਾਂ ਦੇ ਮਕਸਦ ਕੀ ਹਨ? ਸਤਿ ਸ੍ਰੀ ਅਕਾਲ। ਸਾਡੇ ਕੋਲ ਕਈ ਤਰ੍ਹਾਂ ਦੀਆਂ ਬੱਕਰੀਆਂ ਦੀਆਂ ਨਸਲਾਂ ਮੌਜੂਦ ਹਨ, ਜਿਸ ਵਿੱਚ ਨੂਬੀਅਨ ਅਤੇ ਬੋਰ ਬੱਕਰੀਆਂ ਸ਼ਾਮਲ ਹਨ। ਹਰ ਨਸਲ ਦੀ ਆਪਣੀ ਖਾਸੀਅਤ ਹੁੰਦੀ ਹੈ। ਨੂਬੀਅਨ ਦੋਹਰੀ ਉਦੇਸ਼ ਵਾਲੀ ਨਸਲ ਹੈ, ਜੋ ਦੁੱਧ ਅਤੇ ਮਾਂਸ ਦੋਵੇਂ ਪ੍ਰਦਾਨ ਕਰਦੀ ਹੈ। ਇਹ ਬਹੁਤ ਵਧੀਆ ਹੈ। ਮੈਂ ਖਾਸ ਤੌਰ ਤੇ ਨੂਬੀਅਨ ਵਿੱਚ ਦਿਲਚਸਪੀ ਰੱਖਦਾ ਹਾਂ ਕਿਉਂਕਿ ਇਹ ਦੋਹਰੀ ਉਤਪਾਦਨ ਲਈ ਮਸ਼ਹੂਰ ਹਨ। ਧੰਨਵਾਦ, ਬਲਵਿੰਦਰ ਸਿੰਘ। ਮੈਂ ਸਾਰੇ ਜਾਣਕਾਰੀ ਦੀ ਕਦਰ ਕਰਦਾ ਹਾਂ ਅਤੇ ਮੈਂ ਤੁਹਾਡੇ ਫਾਰਮ ਤੇ ਆ ਕੇ ਨੂਬੀਅਨ ਬੱਕਰੀਆਂ ਖਰੀਦਣ ਆ ਰਿਹਾ ਹਾਂ। ਤੁਹਾਡਾ ਸਵਾਗਤ ਹੈ। ਜੇ ਤੁਹਾਨੂੰ ਹੋਰ ਕੋਈ ਸਵਾਲ ਹੋਵੇ ਤਾਂ ਬੇਝਿਜਕ ਸੰਪਰਕ ਕਰੋ। ਮੇਰੇ ਕੋਲ ਕਿਸੇ ਖਾਸ ਬੱਕਰੀਆਂ ਦੀ ਕੀਮਤ ਬਾਰੇ ਜਾਣਕਾਰੀ ਨਹੀਂ ਹੈ। ਮੈਨੂੰ ਇਹਨਾਂ ਬੱਕਰੀਆਂ ਦੀ ਕੀਮਤ ਦੱਸੋ। ਬੇਫਿਕਰ ਰਹੋ, ਕੀਮਤ ਬਹੁਤ ਹੀ ਵਾਜਿਬ ਹੈ। ਕਿਰਪਾ ਕਰਕੇ ਮੈਨੂੰ 15,000 ਦੀ ਕੀਮਤ ਦਿਓ।
No, brother, today, father has gone to buy a new type of goat. Oh yes, that's great. I think dad is here. Let's go see the new goats. The early morning sun casts a golden hue over the landscape. Nearby, a shepherd guides his flock of goats across a grassy meadow, their bells tinkling softly as they graze. The scene is peaceful and purposeful, with each person engaged in the simple, yet vital, tasks that sustain village life. A farmer crouches beside a contented cow, skillfully milking it into a metal pail, the rhythmic sound of milk hitting the tin breaking the quiet. These cows of our farm produces a generous quantity of rich, creamy milk, known for its high butterfat content. That's wonderful to hear.